ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਠੀਕ ਠਾਕ ਹੋ? ਹੋਈ ਆਪਣੀ ਤਿੰਨ ਸ਼ੁਰੂਆਤ ਗੁਰੂ ਘਰ ਮੱਥਾ ਟੇਕੀ ਹੋ ਗਈ ਹੈ ਅਤੇ ਹੁਣ ਮੌਸਮ ਹੈ ਜਮੀਨ ਬੀਜਣ ਦਾ ਅਤੇ ਪੱਠੇ ਬੀਜਣੇ ਹੁਣ ਅਤੇ ਅਸੀਂ ਸਰੋਂ ਅਤੇ ਜਮੀਨ ਜਿਹੜੀ ਕੱਲ੍ਹ ਲੈ ਕੇ ਆਉਂਦੀ ਸੀ ਉਹ ਗਿੱਲ ਆਪਣੇ ਖੁਸ਼ਕ ਦੇ ਹੁਣ ਭੇਜ ਦੇਣੀ ਹੈ ਪਾਣੀ ਦੇ ਵਿੱਚ ਜਿੱਦਾਂ ਅੱਜ ਭੇਜਤੀ ਹੋਈ ਅਤੇ ਕੱਲ੍ਹ ਨੂੰ ਅਸੀਂ ਆਪਾਂ ਬੀਜਾਂਗੇ ਇਹਨੂੰ, ਹੈ ਨਾ? ਅਤੇ ਜੇ ਆਪੇ ਜੀਰੋਗੀ ਅਤੇ ਫਿਰ ਗਿੱਲ ਭਾਵੇਂ ਘੱਟ ਵੀ ਹੋਵੇ ਕੋਈ ਚੱਕਰ ਨਹੀਂ, ਫਿਰ ਬੀਜ ਕੇ ਭਾਵੇਂ ਬਾਅਦ 'ਚ ਦੋ ਦਿਨ ਅਟਕ ਕੇ ਵੀ ਪਾਣੀ ਦੇ ਸਕਦੇ ਹਾਂ। ਅਤੇ ਫਿਰ ਉਸ ਤੋਂ ਬਾਅਦ ਹੁਣ ਮਾਤਾ ਨੂੰ ਦਵਾਈ ਲੈਣੀ ਸੀ ਆਪਣੀ, ਮਾਤਾ ਨੂੰ ਬਾਬਾ ਕਹਿੰਦਾ ਹੋਸਪਿਟਲ ਮੈਂ ਲਾ ਕੇ ਅਤੇ ਆਪਣੇ ਫਿਰ ਦੰਦਾਂ ਵਾਲੇ ਡਾਕਟਰ ਕੋਲ ਜਾ ਕੇ ਚੈੱਕਅਪ ਕਰਾਇਆ। ਉਸ ਤੋਂ ਬਾਅਦ ਫਿਰ ਆਪਾਂ ਬੋਤਲ ਲੈ ਕੇ ਬਾਬਾ ਕਾਮਦਾਸ ਚੜਾਉਣੀ ਸੀਗੀ ਕਿ ਸੁੱਕਣਾ ਸੀਗੀ ਆਪਣੀ, ਫਿਰ ਉਹ ਲਾਉਣੀ ਸੀਗੀ ਅਸੀਂ, ਕਿ ਉਹ ਵੀ ਟਾਈਮ ਨਾਲ ਲਾ ਦਈਏ ਸੁੱਕਣਾ, ਹੈ ਨਾ? ਹੁਣ ਤਾਂ ਯਾਦ ਆ ਫਿਰ ਹਾਂਜੀ ਫਿਰ ਟਾਈਮ ਨਾਲ ਸੁੱਕਣਾ ਲਾ ਦਈਏ। ਬਾਬਾ ਕਾਮਦਾਸ ਤਾਂ ਫਿਰ ਦੂਰੋਂ ਦੂਰੋਂ ਆ ਕੇ ਲੋਕ ਸੁੱਕਣਾ ਸੁੱਕਦੇ ਆ, ਸਾਡੇ ਤਾਂ ਪਿੰਡ ਹੀ ਜਗ੍ਹਾ ਆ, ਹੈ ਨਾ? ਕੋਈ ਵੀ ਸੁੱਕਣਾ ਆਉਂਦੀ ਵੀ ਆਏ ਆਪਾਂ ਉੱਥੇ ਵੀ ਸੁੱਕ ਸੁੱਕ ਲਈ ਦੀ, ਫਿਰ ਟਾਈਮ ਰਹਿੰਦੇ ਚਾਹ ਸੁੱਕਾ ਪੂਰੀ ਵੀ ਕਰ ਲਈਏ। ਘਰ ਨੂੰ ਜਾਂਦੇ ਜਾਂਦੇ ਰਾਹ 'ਚ ਫਿਰ ਕੁਛ ਕੁਛ ਲੈਣ ਵਾਲਾ ਸੀ, ਫਰੂਟ ਅਤੇ ਸਬਜ਼ੀ ਲੈਣ ਵਾਲੀ ਸੀਗੀ, ਮਾਤਾ ਨੂੰ ਕਹਿੰਦੇ ਵੀ ਲੈ ਕੇ ਜਾਣੀ ਘਰ ਨੂੰ। ਉਸ ਤੋਂ ਬਾਅਦ ਫਿਰ ਰਾਹ ਜਾਂਦੇ ਫਿਰ ਸਾਨੂੰ ਮੰਨੂ ਟੱਕਰ ਗਿਆ ਜੀ, ਅਸੀਂ ਉਹਦੀ ਦੁਕਾਨ 'ਤੇ ਰੁਕ ਗਏ ਥੋੜ੍ਹਾ ਚਿਰ ਬਹਿ ਗਏ, ਫਿਰ ਮੇਰੀ ਨਿਗਾਹ ਪੈ ਗਈ ਪਾਰਲੇ ਜੀ ਬਿਸਕੁਟਾਂ ਦੇ ਉੱਤੇ। ਆਹ ਲੈਣੇ ਬਿਸਕੁਟ ਪਾਰਲੇ ਜੀ ਜਿਹੜੇ ਖਾਈ ਚਾਹ, ਇਹਨਾਂ ਨੇ ਤਾਂ ਹੱਥ ਪਾਇਆ ਨਹੀਂ, ਆਪ ਹੀ ਚੱਕ ਕੇ ਕੱਢਣੇ ਪਏ ਮੈਨੂੰ। ਆਪਾਂ ਫਿਰ ਆਪ ਹੀ ਚੱਕ ਕੇ ਤਾਂ ਫਿਰ ਢੀਠੇ ਹੋ ਗਏ, ਫਿਰ ਚੱਕ ਲਈਦੇ ਆ ਬਿਸਕੁਟ ਦਾ ਲਾਤਾ ਦੇ ਦੇਣੇ ਚੰਗੇ ਸਾਰੇ ਇਹਨੂੰ ਪਾ ਦਿਓ ਲਿਫਾਫੇ 'ਚ ਮਿੱਤਰੋ, ਚਾਹ ਦੇ ਨਾਲ ਟਮਾਟਰ ਖਰੇ ਖਰੇ ਜੇ ਕਰਦੀ ਭਾਈ ਇੱਥੋਂ ਸਮਾਨ ਲੈ ਕੇ ਖਰਾਬ ਬੰਦੇ ਆ ਹੱਥ ਨੂੰ ਖਰਾਬ ਬੰਦੇ ਆ ਬਿਨਾਂ ਨਾਗੇ ਇਹ ਨੀ ਮਹਿਸੂਸ ਹੋ ਸਕਦਾ ਕੰਮ ਮੀਂਹ ਜਾਵੇ ਹਨੇਰੀ ਜਾਵੇ। ਚੱਲ ਵੀ ਘੋੜਿਆ ਚੱਲੀਏ, ਆਪਾਂ ਅੱਜ 4-5 ਮਹੀਨੇ ਬਾਅਦ ਆਪਣੀ ਮੋਟਰ ਵਾਲੀ ਜਿਹੜੀ ਕੱਢੀ ਆ ਇਹਦੀ ਮੌਜ ਹੈ, ਇਹਦੇ ਉੱਤੇ 5-7 ਰੇੜੀਆਂ ਲੱਗ ਜਾਂਦੀਆਂ, 5-7 ਰੇੜੀਆਂ ਕਹਿਤੀਆਂ, 5-7 ਭਰੀਆਂ ਸੌਖੀਆਂ ਲੱਦ ਹੋ ਜਾਂਦੀਆਂ, ਬੜੀ ਵਧੀਆ ਬੜੇ ਮਜ਼ਾ ਨਾਲ ਮੋਟਰਸਾਈਕਲ ਖਿੱਚਦਾ ਹੈ। ਇਹ ਜਿਹੜੀ ਅਸੀਂ ਮਸੀਆਂ ਤੋਂ ਬਣਾਈ ਸੀ, ਵਧੀਆ ਬਹੁਤ ਮੌਜ ਇਹਦੀ। ਅਸੀਂ ਪੱਠੇ ਲੱਦ ਲਏ ਅਤੇ ਹੁਣ ਆਪਾਂ ਇਹਨੂੰ ਪੱਠਿਆਂ ਨੂੰ ਬੰਨ੍ਹ ਕੇ ਵਿਰਾਜ ਖਿਲਰਨਾ। ਇਹ ਪਾਸੇ ਢਿੱਲੀ ਨਹੀਂ ਰੇੜੀ, ਹਾਂਜੀ ਰੇੜੀ ਦੇਖ ਲਈ ਵੀ ਇਹ ਪਾਸੇ ਢਿੱਲੀ ਤਾਂ ਨਹੀਂ ਰੱਸੀ ਰੱਸੀ ਮਾਰੀਏ ਇੱਕ ਇੱਕ ਅਤੇ ਫਿਰ ਆਪਾਂ ਜੀ ਮਾਰੀਏ ਇੱਕ ਇੱਕ ਅਤੇ ਚੱਲੀਏ ਘਰ ਨੂੰ। ਆ ਤਾਂ ਗਿਆ ਪਰ ਅੱਜ ਆਪਾਂ ਥੋੜ੍ਹਾ ਹਨੇਰਾ ਹੀ ਹੋ ਚੱਲਿਆ, ਕਵੇੜਾ ਹੀ ਹੋ ਚੱਲਿਆ, ਧਾਰ ਚੁੱਕਦੇ ਨੇ ਤਾਂ, ਪਰ ਫਿਰ ਵੀ ਆਪਾਂ ਚਲੋ ਕਾਹਲੀ ਕਾਹਲੀ ਧਾਰ ਚੁੱਕੇ
ਚਲੋ ਜੀ ਆਪਾਂ ਹੋ ਗਏ ਵਿਹਲੇ ਕੰਮ ਤੋਂ ਅਤੇ ਹੁਣ ਨਿਬੜੇ ਬਥੇਰੇ ਚਾਹੁੰਦਾ ਆਪਾਂ ਬਣਾਈ ਦਾ ਚੁਲੇ 'ਤੇ ਅਤੇ ਆਪਾਂ ਚਲ ਗਏ ਚੁਲੇ 'ਤੇ ਬਣਾਉਣਾ।